Hello friends, today we're gonna show you how to cook a macaroni salad, how to make a macaroni salad. ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਕਿਸ ਤਰ੍ਹਾਂ ਮੈਕਰੋਨੀ ਸੈਲਡ ਬਣਾਈਦਾ ਘਰ ਦੇ ਵਿੱਚ। So first of all we need to boil the macaroni with the salted water. ਸਭ ਤੋਂ ਪਹਿਲਾਂ ਮੈਕਰੋਨੀ ਨੂੰ ਬੋਇਲ ਕਰ ਲੈਣਾ ਜੀ ਨਮਕ ਵਾਲੇ ਪਾਣੀ ਦੇ ਵਿੱਚ, ਠੀਕ ਆ। Let it go through with the cold water after that. ਜਦੋਂ ਇਹ fully cooked ਹੋ ਜਾਂਦੀ ਹੈ, when it's so fully cooked, let it go through the cold water so it doesn't stick to it. So ਇਹਨੂੰ ਠੰਡੇ ਪਾਣੀ ਦੇ ਵਿੱਚ ਦੀ ਟਪਾਉਣਾ ਹੈ ਕਈ ਵਾਰੀ, ਤੇ ਆਪਸ ਦੇ ਵਿੱਚ ਫਿਰ ਇਹ ਅਲੱਗ-ਅਲੱਗ ਰਹਿੰਦੀ ਆ, ਸਟਿਕ ਨਹੀਂ ਹੁੰਦੀ। ਤੇ ਇਹਨੂੰ ਬੋਇਲ ਮੈਂ ਪਹਿਲਾਂ ਹੀ ਕਰ ਚੁੱਕਿਆ ਹਾਂ ਆਲਰੇਡੀ। ਤੇ ਅਗਲਾ ਪ੍ਰੋਸੈਸ ਸੀਜ਼ਨਿੰਗ, ਜਾਂ ਆਪਣਾ ਤੁਸੀਂ ਮੇਯੋਨੀਜ਼ ਸੈਲਡ ਦੇ ਵਿੱਚ ਪੈਪਰਸ, green pepper, yellow pepper, red pepper, celery ਤੇ green onions, ਹਰੇ ਗੰਢੇ, ਸੈਲਰੀ ਤੇ ਆਪਣੀਆਂ ਮਿਰਚਾਂ, ਪਹਾੜੀ ਮਿਰਚਾਂ। ਸੋ ਹੋਰ ਇਨਗਰੀਡੀਐਂਟ ਚਾਹੀਦੇ ਨੇ ਇਸ ਦੇ ਵਿੱਚ। ਮੇਯੋਨੀਜ਼ ਦੇ ਵਿੱਚ ਥੋੜਾ ਜਿਹਾ ਵਿਨੇਗਰ ਐਡ ਕਰੋ, ਇਸ ਦੇ ਵਿੱਚ ਥੋੜਾ ਜਿਹਾ ਮਸਟਰਡ, ਕੋਈ ਵੀ ਆਪਣੀ ਪਸੰਦ ਦੀ ਮੇਯੋਨੀਜ਼, ਕੋਈ ਵੀ ਆਪਣੀ ਪਸੰਦ ਦਾ ਮਸਟਰਡ। Salt, I already boiled the macaroni in in salt, sorry. So macaroni ਨੂੰ already salt ਦੇ ਵਿੱਚ ਆਪਾਂ boil ਕੀਤਾ ਹੋਇਆ ਹੈ, salt water ਦੇ ਵਿੱਚ। Pepper ਤੇ salt according to your taste ਹੋਣਾ ਚਾਹੀਦਾ। So seasoning salt ਆ ਇਹ ਥੋੜਾ ਜਿਹਾ ਟੇਸਟ ਦੇਣ ਲਈ। ਤੇ ਦੋਸਤੋ ਇਸ ਦੇ ਵਿੱਚ ਥੋੜਾ ਜਿਹਾ ਆਪਾਂ ਐਡ ਕਰਾਂਗੇ ਸ਼ੂਗਰ, ਤਾਂ ਕਿ ਬੈਲੈਂਸ ਜੋ ਹੈ ਉਹ ਬਣਿਆ ਰਹੇ ਆਪਣਾ ਵਿਨੇਗਰ ਦਾ ਤੇ ਮਸਟਰਡ ਦਾ, ਤਾਂ ਕਿ ਜ਼ਿਆਦਾ ਖਟਾਸ ਨਾ ਆਵੇ। ਸੋ ਆਪਾਂ ਇਨਗਰੀਡੀਐਂਟਸ ਐਡ ਕਰਦੇ ਹਾਂ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆਪਾਂ ਸਭ ਨੂੰ। ਮਿਕਸ them well. So salad dressing is ready. अपना salad ready है। Now we can mix the macaroni. ਹੁਣ macaroni ਪਾ ਦਿੰਨੇ ਆਪਾਂ ਇਹਦੇ ਵਿੱਚ। Now again mix it well. ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਓ ਜੀ। It's an easy and quick recipe. It's okay ਤੇ ਬੜੀ ਛੇਤੀ ਬਣਨ ਵਾਲੀ ਰੈਸਪੀ ਹੈ ਜੀ। So we can use it as a dinner or in lunch. So ਦੁਪਹਿਰ ਦੇ ਖਾਣੇ ਤੇ ਰਾਤ ਦੇ ਖਾਣੇ ਵਾਸਤੇ ਇਹਨੂੰ ਵਰਤ ਸਕਦੇ ਹਾਂ ਆਪਾਂ। ਹਲਕਾ ਤੇ ਈਜ਼ੀ ਤੇ ਨਿਊਟ੍ਰੀਸ਼ ਫੂਡ। ਦੁਬਾਰਾ ਅਗੇਨ ਸੌਲਟ ਪੈਪਰ ਜੇ ਤੁਹਾਨੂੰ ਦੁਬਾਰਾ ਲੱਗਦਾ ਤਾਂ ਤੁਸੀਂ ਆਪਣੇ ਟੇਸਟ ਅਨੁਸਾਰ ਦੁਬਾਰਾ ਐਡ ਕਰ ਸਕਦੇ ਇਸ ਦੇ ਵਿੱਚ। ਜਿਸ ਤਰ੍ਹਾਂ ਪਹਿਲਾਂ ਹੀ ਕਲਰਫੁਲ ਦਿਸ ਰਹੀ ਆ ਕਾਫੀ, ਬਟ ਜੇ ਗਾਰਨਿਸ਼ ਕਰਨਾ ਆ ਤੇ ਥੋੜਾ ਜਿਹਾ ਇਸ ਦੇ ਵਿੱਚ ਤੁਸੀਂ ਇਸ ਨੂੰ ਸਪਰਿੰਗ ਅਨੀਅਨਸ ਨਾਲ ਗਾਰਨਿਸ਼ ਕਰ ਸਕਦੇ ਆ। ਸੋ ਇਹ ਥੋੜਾ ਜ਼ਿਆਦਾ ਵਧੀਆ ਦਿਖ ਰਿਹਾ, so it looks better. So guys, thank you for watching. If you like the video of making macaroni salad, please like, subscribe my channel,
ਐਂਡ ਜੇ ਤੁਸੀਂ ਪਸੰਦ ਕੀਤਾ ਹੈ ਵੀਡੀਓ ਨੂੰ ਬਣਾਉਂਦੇ ਹੋਏ ਮੈਕਰੋਨੀ ਸੈਲਡ, ਤੇ ਜੇ ਤੁਹਾਨੂੰ ਰੈਸਿਪੀ ਪਸੰਦ ਆਈ ਪਲੀਜ਼ ਲਾਈਕ ਤੇ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਮੇਰੇ ਚੈਨਲ ਨੂੰ। ਧੰਨਵਾਦ ਦੋਸਤੋ, ਥੈਂਕ ਯੂ। ਮਿਲਦੇ ਹਾਂ ਕਿਸੇ ਹੋਰ ਅਗਲੀ ਵੀਡੀਓ ਦੇ ਵਿੱਚ। ਥੈਂਕ ਯੂ।